सत श्री अकाल दोस्तों, एक बार फिर तुहाडे सामने प्रोग्राम सोचो लैके हाजिर होए हां। जिवें कि आपां जानदे हां कि बहुत ज़्यादा केसिस वध रहे ने, ते सल्यूट करदे हां पुलिस नूं, सफाई कर्मचारी नूं, ते डाक्टरां नूं, सारे इन्हां तिन्हां नूं सल्यूट करदे, पर कदी नहीं देखा किसी नूं सल्यूट करदिआं मीडिया नूं। सब तो वड्डा हाथ मीडिया का जी, जो साढ़े तक इन्फॉर्मेशन पहुँचती है किन्ने केस हो गए, किहड़े एरिए ज़्यादा केस है, यह सारा मीडिया ही कर रहा है जी। तो दोस्तों जिहड़ा टाइम चल रहा है, वाकई ही मीडिया का बहुत वड्डा रोल है। तो मीडिया का जिहड़ा रोल है, कई जगह पॉजिटिव भी हुंदा है, कई जगह नैगेटिव भी हुंदा है। अज असीं इहदे बारे सोचांगे। तो सब तो पहला असी एक दूसरे देश की एक क्लिप देखते हैं, जिहदे च एक रिपोर्टर की कर रहा, आओ देखते हैं। इंसान और गधे का रिश्ता तो सदियों पुराना है, मगर लाहौर में गधों का कारोबार अचानक चमक उठने से गधा पालने वाले लोग खुशी से फूले नहीं समा रहे। कैमरामैन मोहम्मद सादिक के साथ अमीन अफीज, कैमरामैन शहबाज रशीद के साथ नजीर भट्टी, एयरवे न्यूज लाहौर। पाकिस्तान मुस्लिम लीग नून है, पीपीआई। कराची से अंदरूनी मुल्क लोग अपनों में ईद मनाने के लिए अंदरूनी मुल्क जा रहे कर, अरे यार क्या करे, गाड़ी चलती उधर से निकल जा भाई। दोस्तों साढ़े देश भी इदा दिन गल् होंगे, क्योंकि हर महकमे च हर फील्ड में चंगे मंदे हर तरह के बंदे होंगे ने, पर साडा जिहड़ा मीडिया इन्ना साडा फायदा कर रहा। अगे की हुंदा सीगा, जदों कोई गवर्नमेंट गलत काम करती सी ते ओपोजिशन उन्हें टोक देंदी सी, पर अज मीडिया ने यह सारा काम सांभिया। ना ही गवर्नमेंट गलत काम कर सकती है, तो ना ही ओपोजिशन गलत कोई बोल सकता, ये सारा मीडिया का हाथ है दोस्तों। कई चीज़ा सरकार वालों लुकाइया जाए, कोई भी सरकार हो, कई सरकार लंघ गई, कई आई, तो वो कोशिश होंगी सरकार की कि असी ये चीज़ों लुका लीए, पर मीडिया इन्होंने चीज़ों लुकन नहीं दिता। मीडिया की कोशिश होंगी कि हर चीज़ लोगों तक पहुँचे। लो दोस्तों, बाहरलिया कंट्रिया भी यह काम है कि अपने चैनल की टी आर पी वधाने वास्ते, तो यही देखते कि बंदा फसया पाया, उन्होंने पहले आप बचा लीए, पर पहला अपनी खबर शूट करते। आओ देखते एक छोटा जिहा क्लिप। यह देखो ये दसो, एक बंदा कार च फसया, तो ओरी देखो रिपोर्टर की कोशिश कि इंटरव्यू लिती जाए। मैंने उतो देख के याद आया कि साढ़े इंडिया दे भी इस तरह ही होंगे जी, एक बंदा पानी में डिगा, तो मैं उत्थे लंघ रहा, अजक हड़ आए ना, तो देख रहे थे वो बंदा पानी डुबन डे, इंजन पता उन्हें तरना भी नहीं आता, कोई बेड़ी भी है नहीं ना, कोई टायर है, उन्होंने पूछी जाते, हाँ भाजी ए पानी ठंडा के गर्म है भाजी, तुहाडे पैर थले लगते हैं भाजी, तुहानू लगता तुसी बच जाओगे भाई, चांस जे तुहानू कुछ हो जाता, तुसी दुनिया च नहीं रहिंदे, घर तुसी की सुनेहा देना चाहते हो। दसो भरावो, तुसी जिन्ना टाइम है तलान डे, जे तुहानू तरना आंदा माइक अपना सुट्टो, उन्हू बचा लो, जे नहीं तरना आंदा हैल्प हैल्प बचाओ, कोई बंदे इकट्ठे करो बचाओ उन्हू। मीडिया वाला फिर देख लांगे, अपने चैनल नू फिर देख लांगे। यहाँ पे आपने देखा, यहाँ नाजरीन मेरे पीछे, यहाँ पे बर्फ पीछे। अबे गायें आ रही है भागती भी, बना लो बना ले एक शॉट मार दे। ओह देयर इट इज, कि हम ही ना घुस जाए आगे। मेरा दोस्त एक बार इदा ही हड़ा दे चलो पानी च डुब रहा सीगा, दोस्त सुरिंदर है, सुरिंदर डुब रहा, तो रिपोर्टर आया, उन्हें उन्हें बचा लिया, बचा के बाहर खड़ा किया, कहिंदा तुसी बच गए हो, शुक्र करो तुसी हड़ दे च बच गए हो। तो तुहानू मैं एक सवाल पूछना चाहना, इदा ही हड़ दे विच तुहाडी वाइफ भी डुब रही है, तो तुहाडी मदर भी डुब रही है, दसो तुसी किन्नू बचाओगे? और पहला थैंक्स करे रिपोर्टर का कि तू मैनू बचा लिया, पर हुण सवाल बारे सोचे उन्हें, कहिंदा मैं अपनी मदर नू बचावांगा। ओ वेरी गुड। देखो दोस्तों, असी अपने कहिंदे लोग कहने मदर नू, लोग रखते नहीं गए मदर फादर नू, बिरध आश्रम छड़ दिंदे, पर यह जी गल सुना लगे कि वधिया गल लगी मैनू। हाँ कहिंदा सुरिंदर, कहिंदा मैं अपनी मदर नू बचावांगा यार, रिपोर्टर कहिंदा कमाल यार तू अपने पेरेंट्स का इन्ना ध्यान रखता है, कहिंदा वो गल वखरी की है, वह माँ नू मैं बचा लाँगा, वोटी मेरी जवाना नू बचा लो, तो किन्ने ही आ जाने हैं उहदे प्रेस वालिआं ने बचा लैणी। तो दोस्तों आप गल कर रहे हैं मीडिया बारे, मीडिया च कई नैगेटिव गल्लां भी है, जिदा कि साढ़े कई चैनल्स ने जिहड़े प्रभावित ने अलग अलग सरकारां दे या ओपोजिशन दे, जदों पोलीटिकल पार्टी उन्हां नूं फंड दिंदी है तो उदों चैनल निरपक्ष खबरां नहीं दिखा सकते, उन्हां नूं पोलीटिकल पार्टी की सपोर्ट करनी पैंदी है, ये एक गलत गल है। जिहड़ा चैनल नूं चाहिए कि हमेशा निरपक्ष जिहड़ियां खबरां दिखाइयां जाण, किसी की सपोर्ट ना कर। यही कारण है कि पोलीटिकल पार्टियां कई धांधलियां भी चल जांदियां ने, कई फ्रॉड भी चल जांदे ने, क्योंकि मीडिया ने सामभ लैना। असीं मीडिया नूं एक हाथ जोड़ के बेनती करते हैं, जो खबर है उन्हूं बोधी वधा के भी ना दसो, तो जे
ਦੱਸਣ ਵਾਲੀ ਹੈ ਤੇ ਉਹਨੂੰ ਘਟਾ ਕੇ ਵੀ ਨਾ ਦੱਸੋ। ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਇਲੈਕਸ਼ਨ ਚੱਲਦੀਆਂ ਸੀ ਤੇ ਉਹਦੇ 'ਚ ਐਗਜ਼ਿਟ ਪੋਲ ਆਉਂਦੇ ਸੀ ਇਹ ਚੈਨਲ ਦੇ ਉੱਤੇ, ਹੁਣ ਸਰਕਾਰ ਨੇ ਉਹ ਬੰਦ ਕਰ ਦਿੱਤੇ ਨੇ ਕਿਉਂਕਿ ਉਹ ਪਹਿਲਾਂ ਹੀ ਜਿਹੜੀਆਂ ਵੋਟਾਂ ਪੈਣ ਤੋਂ ਪਹਿਲਾਂ ਹੀ ਇਹ ਇੱਕ ਸਾਬਤ ਕਰ ਦਿੱਤਾ ਜਾਂਦਾ ਸੀ ਕਿ ਫਲਾਣੀ ਪਾਰਟੀ ਜਿੱਤੇਗੀ, ਫਲਾਣੀ ਪਾਰਟੀ ਜਿੱਤੇਗੀ, ਜਦਕਿ ਇੱਕ ਐਡਵਰਟਾਈਜ਼ਮੈਂਟ ਸੀ ਕਿਸੇ ਪਾਰਟੀ ਦੀ, ਪਹਿਲਾਂ ਹੀ ਲੋਕਾਂ ਦਾ ਰੁਝਾਨ ਉਸ ਪਾਰਟੀ ਵੱਲ ਕਰ ਦਿੱਤਾ ਜਾਂਦਾ ਸੀਗਾ। ਅਤੇ ਸਰਕਾਰ ਨੇ ਬੜਾ ਵਧੀਆ ਕੀਤਾ ਕਿ ਐਗਜ਼ਿਟ ਪੋਲ ਵਾਲਾ ਕੰਮ ਖਤਮ ਕਰ ਦਿੱਤਾ, ਵੋਟਾਂ ਪਾਉਣ ਤੋਂ ਬਾਅਦ ਹੀ ਐਗਜ਼ਿਟ ਪੋਲਸ ਹੁੰਦੀਆਂ ਨੇ। ਦੇਖੋ ਜੀ, ਮੀਡੀਆ ਨੇ ਇੱਕ ਹੋਰ ਬੜਾ ਵਧੀਆ ਕੰਮ ਉਪਰਾਲਾ ਕੀਤਾ ਕਿ ਲੋਕਾਂ ਤੱਕ ਗੱਲ ਪਹੁੰਚਾਈ ਕਿ ਬਹੁਤ ਸਾਰੇ ਜਿਹੜੇ ਲੇਬਰ ਦੇ ਬੰਦੇ ਆ ਪੈਦਲ ਜਾ ਰਹੇ ਆ। ਪਰ ਮੀਡੀਆ ਦੀ ਗਲਤੀ ਇੱਕ ਹੈਗੀ, ਜੇ ਪੈਦਲ ਜਾ ਰਹੇ ਨੇ ਜਾਂ ਤਾਂ ਉਹਨਾਂ ਦੀ ਹੈਲਪ ਕੀਤੀ ਜਾਵੇ ਜਾਂ ਮੀਡੀਆ ਦੇ ਬੰਦੇ ਉਹਨਾਂ ਨੂੰ ਪਹਿਲਾਂ ਰੋਟੀ ਖਵਾਉਣ ਜਾਂ ਕੁਝ ਕਰਨ, ਫਿਰ ਉਹਨਾਂ ਨੂੰ ਕਵਰ ਕਰਨ। ਸਾਈਕਲ ਦੇ ਉੱਤੇ ਇੱਕ ਲੜਕੀ ਜਾ ਰਹੀ ਹੈ ਆਪਣੇ ਕਈ ਦੇਸ਼ ਤੱਕ, ਉੱਥੇ ਜਾ ਕੇ ਉਹਨੂੰ ਫਿਰ ਅਵਾਰਡ ਦਿੱਤਾ ਗਿਆ। ਅਵਾਰਡ ਦੇਣ ਤੱਕ ਪਹੁੰਚਣ ਵਾਸਤੇ ਕਈ ਪਾਰਟੀਆਂ ਪਹੁੰਚ ਗਈਆਂ ਜੀ। ਇਹਨਾਂ ਨੂੰ ਇੱਕ ਅਵਾਰਡ ਦਿੱਤਾ ਜਾਂਦਾ, ਇਹਨੂੰ 5 ਲੱਖ ਰੁਪਏ ਦਿੱਤਾ ਜਾਂਦਾ, ਜੇ ਪੜ੍ਹਾਈ ਦਾ ਖਰਚਾ ਆਪਾਂ ਚੁੱਕਦੇ ਹਾਂ। ਉਹਨੂੰ ਰਸਤੇ 'ਚ ਕਿਉਂ ਨਹੀਂ ਰੋਕ ਦਿੱਤਾ ਗਿਆ, ਪਹਿਲਾਂ ਹੀ ਉਹਨੂੰ ਅਵਾਰਡ ਦੇ ਕੇ ਸਾਈਕਲ ਖੋਹਦੇ ਯਾਰ, ਬੱਸ 'ਤੇ ਛੱਡ ਆਉਂਦੇ। ਅਤੇ ਦੋਸਤੋ ਆਓ ਇੱਕ ਹੋਰ ਕਲਿੱਪ ਦੇਖਦੇ ਹਾਂ ਜਿਹੜਾ ਕਿ ਮੀਡੀਆ ਦੇ ਨਾਲ ਲਿੰਕ ਹੈ। ਮਾਮਲੇ 'ਤੇ ਮਿਊਨਿਸਪਲ ਕਾਰਪੋਰੇਸ਼ਨ, ਟ੍ਰੈਫਿਕ ਪੁਲਿਸ ਔਰ ਸਭੀ ਗੌਰ ਰਕਸ਼ਕ ਦਲ ਸ਼ਾਂਤ ਹੈ। ਕੌਣ ਦੇਗਾ ਇਸਕਾ ਜਵਾਬ? ਮਾਮਲਾ ਗੰਭੀਰ। ਦੋਸਤੋ, ਜਿਸ ਤਰ੍ਹਾਂ ਕਿ ਹੁਣ ਇਸ ਵੇਲੇ ਸਾਡੇ ਗੁਆਂਢੀ ਦੇਸ਼ਾਂ ਨੇ ਕੋਰੋਨਾ ਦਾ ਫਾਇਦਾ ਉਠਾ ਕੇ ਇੱਕ ਸਾਡੇ ਉੱਤੇ ਭਾਰ ਪਾਇਆ ਹੋਇਆ ਹੈ, ਲੜਾਈ ਲੱਗਣ ਦੇ ਚਾਂਸ ਬਣਾਏ ਹੋਏ ਨੇ ਇੰਡੀਆ ਦੇ ਉੱਤੇ, ਜਿੱਦਾਂ ਕਿ ਹੁਣੇ ਕੀ ਅੱਜ ਲੜਾਈ ਲੱਗੀ ਕਿਉਂਕਿ ਪੁਰਾਣੇ ਜਹਾਜ਼ਾਂ ਦੀਆਂ ਫੋਟੋਆਂ ਚੁੱਕ ਕੇ ਮੀਡੀਆ ਵਾਲੇ ਟੈਂਕਾਂ ਦੀਆਂ ਫੋਟੋਆਂ ਇੰਝ ਪਾਉਂਦੇ ਜਿੱਦਾਂ ਲੜਾਈ ਲੱਗ ਗਈ ਸਮਝੋ। ਭਾਈ ਸਾਹਿਬ, ਜਿਹੜਾ ਗੱਲ ਆਪਣੇ ਡਿਫੈਂਸ ਮਿਨਿਸਟਰ ਸਾਹਿਬ ਨਹੀਂ ਕਹਿ ਪੈ ਰਹੇ, ਉਹ ਐਂਕਰ ਕਹਿ ਦਿੰਦੇ 3-4 ਕਿਲੋਮੀਟਰ ਚਾਈਨਾ ਪਿੱਛੇ ਹਟ ਗਿਆ। ਉਹ ਜੇ ਕਿਤੇ ਚਾਈਨਾ ਨੇ ਉਹ ਹਿੰਦੀ ਦੀ ਟ੍ਰਾਂਸਲੇਸ਼ਨ ਚਾਈਨਾ 'ਚ ਕਰ ਲਈ ਨਾ, ਉਹਨੇ ਕਿਹਾ ਮਾਮਾ ਆਪਾਂ ਤਾਂ ਪਿੱਛੇ ਹਟੇ ਹੀ ਨਹੀਂ ਗਏ, ਚਲੋ ਕਰੋ ਹਮਲਾ ਯਾਰ, ਤਾਂ ਸਾਡੀ ਬੇਇੱਜ਼ਤੀ ਕਰੀ ਜਾਂਦੇ ਨੇ। ਇਸ ਕਰਕੇ ਸਰਕਾਰ ਵੱਲੋਂ ਕੋਈ ਹਦਾਇਤਾਂ ਹੋਣੀਆਂ ਚਾਹੀਦੀਆਂ ਜਾਂ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਜਿਹੜੀ ਖਬਰ ਇੰਟਰਨੈਸ਼ਨਲ ਲੈਵਲ ਦੀ ਹੈ ਉਹ ਪਹਿਲਾਂ ਸੈਂਸਰ ਹੋਣੀ ਚਾਹੀਦੀ। ਦੋਸਤੋ, ਕੁਛ ਸਾਲਾਂ ਤੋਂ ਸੋਸ਼ਲ ਮੀਡੀਆ ਆ ਗਿਆ, ਸੋਸ਼ਲ ਮੀਡੀਆ ਦੀ ਨਿਊਜ਼ ਉੱਤੇ ਸਰਕਾਰ ਨੂੰ ਚਾਹੀਦਾ ਹੈ ਕਿ ਸੈਂਸਰ ਲਗਾਉਣ, ਹਰ ਕੋਈ ਬੰਦਾ ਨਿਊਜ਼ ਨਾ ਪਾ ਸਕੇ। ਉਹ ਕਈ ਵਾਰੀ ਸੋਸ਼ਲ ਮੀਡੀਆ 'ਤੇ ਦੇਖੀਦਾ ਕਿ ਕੋਈ ਨਾ ਕੋਈ ਕਲਿੱਪ ਆ ਜਾਂਦਾ ਜੀ, ਬਸ ਲੜਾਈ ਲੱਗ ਰਹੀ ਹੈ ਜੀ, ਕੱਲ੍ਹ ਲੜਾਈ ਲੱਗ ਜਾਣੀ ਹੈ, ਜਾਂ ਦੁਨੀਆ ਖਤਮ ਹੋ ਰਹੀ ਹੈ, ਜਾਂ ਆਪਣਾ ਬਿਮਾਰੀ ਦੀ ਜਿਹੜੀ ਵੈਕਸੀਨੇਸ਼ਨ ਆ ਗਈ ਹੈ, ਵੈਕਸੀਨੇਸ਼ਨ ਦੇ ਹਾਲੇ ਟੈਸਟ ਚੱਲ ਰਹੇ ਨੇ, ਪਰ ਸੋਸ਼ਲ ਮੀਡੀਆ ਵਾਲੇ ਪਹਿਲਾਂ ਹੀ ਰੌਲਾ ਪਾ ਦਿੰਦੇ ਕਿ ਜਿਹੜੀ ਬਿਮਾਰੀ ਦੀ ਜੋ ਵੈਕਸੀਨੇਸ਼ਨ ਆ ਗਈ ਹੈ। ਇੱਦਾਂ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿਹੜੇ ਸੋਸ਼ਲ ਮੀਡੀਆ 'ਤੇ ਪਾਉਂਦੇ ਨੇ ਉਹ ਵੀ ਗਲਤ ਨੇ, ਅਤੇ ਜਿਹੜੇ ਅੱਗੋਂ ਨੂੰ ਸ਼ੇਅਰ ਕਰਦੇ ਨੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਦੋਸਤੋ, ਸੋਸ਼ਲ ਮੀਡੀਆ ਦਾ ਵੀ ਇੱਕ ਬਹੁਤ ਜ਼ਿਆਦਾ ਫਾਇਦਾ, ਜਿਹੜੀਆਂ ਛੋਟੀਆਂ ਛੋਟੀਆਂ ਖਬਰਾਂ, ਬਹੁਤ ਇੰਟਰਸਟਿੰਗ ਖਬਰਾਂ, ਬਹੁਤ ਵਧੀਆ ਵਧੀਆ, ਕਈਆਂ ਨੇ ਕਾਰਨਾਮੇ ਕੀਤੇ, ਕਈਆਂ ਨੇ ਬਹੁਤ ਵਧੀਆ ਕੰਮ ਕੀਤੇ, ਉਹ ਪਬਲਿਕ ਤੱਕ ਨਹੀਂ ਪਹੁੰਚਦੇ ਸੀ, ਪਰ ਸੋਸ਼ਲ ਮੀਡੀਆ ਆਪਣੇ ਮੋਬਾਈਲ ਦੇ ਉੱਤੇ ਵੀਡੀਓ ਬਣਾ ਕੇ ਪਾ ਦਿੰਦੇ ਆ। ਜਿਹੜੀ ਖਬਰ ਵਧੀਆ ਹੈ, ਜਿਹੜੀ ਖਬਰ ਕਿਸੇ ਨੇ ਚੰਗਾ ਕੰਮ ਕੀਤਾ, ਇੱਕਦਮ ਵਾਇਰਲ ਹੋ ਜਾਂਦੀ ਹੈ, ਜਿਹੜੀ ਕਿ ਚੈਨਲ ਵੀ ਨਹੀਂ ਦਿਖਾ ਸਕਦਾ ਸੀ ਅਤੇ ਉਹ ਰੇਡੀਓ ਦੇ ਥਰੂ ਵੀ ਖਬਰ ਲੋਕਾਂ ਤੱਕ ਨਹੀਂ ਪਹੁੰਚ ਸਕਦੀ ਸੀ। ਕਿਸੇ ਨੂੰ ਹੈਲਪ ਦੀ ਲੋੜ ਹੈ, ਕੋਈ ਬੰਦਾ ਗਰੀਬ ਹੈ, ਕਿਸੇ ਨੂੰ ਪੈਸੇ ਨਹੀਂ ਹੈ, ਕੋਈ ਸਾਰਾ ਇਲਾਜ ਨਹੀਂ ਚੱਲ ਰਿਹਾ, ਉਹ ਸੋਸ਼ਲ ਮੀਡੀਆ ਉਹਨਾਂ ਦੀ ਹੈਲਪ ਕਰਦੇ ਆ। ਕੋਈ ਬੱਚਾ ਗੁਆਚ ਗਿਆ, ਉਹਦੀ ਫੋਟੋ ਪਾ ਦਿੱਤੀ ਜਾਂਦੀ ਹੈ, 5-7 ਘੰਟਿਆਂ 'ਚ ਬੱਚਾ ਆਪਣੇ ਘਰ ਪਹੁੰਚ ਜਾਂਦਾ। ਮੇਰਾ ਦੋਸਤ ਰਾਜੂ ਹੈ, ਉਹਦੇ ਦਾਦਾ ਜੀ ਗੁਆਚ ਗਏ, ਅਤੇ ਰਾਜੂ ਦੀ ਫੈਮਿਲੀ ਨੇ ਸੋਸ਼ਲ ਮੀਡੀਆ 'ਤੇ ਪਾ ਦਿੱਤਾ ਕਿ ਸਾਡੇ ਦਾਦਾ ਜੀ ਗੁਆਚ ਗਏ ਨੇ, ਇਹਨਾਂ ਨੂੰ ਲੱਭਣ ਵਾਲੇ ਨੂੰ 5,000 ਰੁਪਏ ਇਨਾਮ ਦਿੱਤਾ ਜਾਏਗਾ। ਉਹ ਪਾ ਦੇ ਦਿੱਤਾ ਸੋਸ਼ਲ ਮੀਡੀਆ 'ਤੇ, ਉਹ ਕਲਿੱਪ ਘੁੰਮੀ ਜਾਂਦਾ, ਦਾਦਾ ਜੀ ਘਰ ਆ ਗਏ ਹੋਏ ਨੇ, ਉਹ ਜਦੋਂ ਦਾਦਾ ਜੀ ਬਾਜ਼ਾਰ ਜਾਂਦੇ ਨੇ ਕੋਈ ਨਾ ਕੋਈ ਫੜ ਕੇ ਲਿਆਉਂਦਾ ਜੀ, ਦਿਓ ਜੀ 5,000 ਰੁਪਈਆ। ਉਹ 5-7 ਵਾਰੀ 5,000 ਰੁਪਏ ਦੇ ਚੁੱਕੇ ਨੇ, ਉਹ ਦਾਦਾ ਜੀ ਗੁਆਚੇ ਹੀ ਨਹੀਂ ਹੈ, ਲੋਕ ਫੜ ਕੇ ਲਿਆਉਂਦੇ, ਦਾਦਾ ਜੀ ਬਾਹਰ ਜਾ ਹੀ ਨਹੀਂ ਸਕਦੇ, ਜਦੋਂ ਬਾਹਰ ਜਾਂਦੇ ਫੜ ਕੇ ਘਰ ਲਿਆਉਂਦੇ ਉਹਨਾਂ ਨੂੰ। ਦੇਖੋ, ਸੋਸ਼ਲ ਮੀਡੀਆ 'ਤੇ ਇੱਕ ਹੋਰ ਬੜਾ ਨੈਗੇਟਿਵ ਪੁਆਇੰਟ ਹੈਗਾ, ਫਰੋਡ ਬੜੇ ਹੋ ਰਿਹਾ, ਕਈ ਬੰਦਿਆਂ ਦੇ ਫੋਨ ਆ ਜਾਂਦੇ ਨੇ, ਕਈ ਬੰਦਿਆਂ ਨੇ ਕਲਿੱਪ ਪਾਏ ਨੇ, ਕਈ ਬੰਦੇ ਕਹਿੰਦੇ ਤੁਹਾਡੀ ਲਾਟਰੀ ਨਿਕਲੀ ਹੈ ਜੀ, ਤੁਹਾਨੂੰ ਇੰਨੇ ਪੈਸੇ ਮਿਲਣਗੇ, ਇੰਨੇ ਪੈਸੇ ਜਮ੍ਹਾਂ ਕਰਾਓ, ਤੁਹਾਡੇ ਅਕਾਊਂਟ ਨੰਬਰ ਦਿਓ, ਤੁਹਾਡੇ ਅਕਾਊਂਟ 'ਚ ਪੈਸੇ ਪਹੁੰਚ ਜਾਣਗੇ। ਅਤੇ ਕਈ ਲੋਕ ਆਪਣੇ ਜਿਹੜੀ ਪਾਈ ਵੀਡੀਓ ਨੂੰ ਜਾਂ ਆਪਣੇ ਪਾਈ ਵਰਡਿੰਗ ਨੂੰ ਜਾਂ ਆਪਣੇ ਪਾਈ ਵਾਇਸ ਨੂੰ ਮਸ਼ਹੂਰ ਕਰਨ ਵਾਸਤੇ, ਦੇਖਣ ਵਾਸਤੇ ਲੋਕਾਂ ਤੱਕ ਪਹੁੰਚ ਗਈ, ਭਾਅ ਜੀ ਇਹ 15 ਬੰਦਿਆਂ ਨੂੰ ਇਹ ਭੇਜੋ ਵੀਡੀਓ, 15 ਬੰਦਿਆਂ ਨੂੰ ਇਹ ਵਾਇਸ ਭੇਜੋ, ਮਾਤਾ ਰਾਣੀ ਦੀ ਤੁਹਾਡੇ 'ਤੇ ਕਿਰਪਾ ਹੋਏਗੀ, ਜੇ ਤੁਸੀਂ ਡਿਲੀਟ ਕਰਤਾ ਤਾਂ ਤੁਹਾਡੇ ਘਰ ਵੱਡਾ ਦੁੱਖ ਹੋਏਗਾ। ਇੱਕ ਰਮੇਸ਼ ਨਾਂ ਦੇ ਬੰਦੇ ਨੇ ਡਿਲੀਟ ਕੀਤਾ ਸੀ, ਉਹਦੇ ਮਦਰ ਕਰੋਨਾ ਹੋ ਗਿਆ ਉਹਨਾਂ ਨੂੰ। ਇਸ ਤਰ੍ਹਾਂ ਦੀਆਂ ਜਿਹੜੀ ਵੀਡੀਓ ਨਾ ਪਾਓ, ਇਹ ਕੰਮ ਖਰਾਬ ਕਰਨ ਵਾਲੀਆਂ ਵੀਡੀਓ ਹੈ, ਕੋਈ ਅੱਛੀ ਗੱਲ ਨਹੀਂ ਹੈ। ਮਸ਼ਹੂਰ ਕਰਨਾ ਤਾਂ ਕੋਈ ਚੰਗਾ ਕੰਮ ਕਰਕੇ ਕਰੋ ਆਪਣੇ ਆਪ ਨੂੰ। ਮੇਰਾ ਦੋਸਤ ਮੇਛੀ ਜਿਹੜਾ ਪਿੰਡ 'ਚ ਰਹਿੰਦਾ ਵਾ, ਉਹਨਾਂ ਦੇ ਪਿੰਡ ਰਿਪੋਰਟਰ ਚਲਾ ਗਿਆ। ਅੱਛਾ, ਮੇਛੀ ਦੀ ਇੰਟਰਵਿਊ ਕਰਨ ਲੱਗ ਗਿਆ ਜੀ। ਉਹ ਕਹਿੰਦਾ ਜੀ ਤੁਹਾਡੇ ਪਿੰਡ ਆਏ ਹਾਂ, ਤੁਹਾਡਾ ਨਾਮ ਕੀ ਹੈ? ਮੇਛੀ ਕਹਿੰਦਾ ਜੀ ਮੇਰਾ ਨਾਮ ਮੇਛੀ ਹੈ ਜੀ, ਮੇਰਾ ਪੂਰਾ ਨਾਮ ਮਹਿੰਦਰ ਸਿੰਘ ਹੈ ਜੀ, ਮੇਰੇ ਫਾਦਰ ਦਾ ਨਾਮ ਜਤਿੰਦਰ ਸਿੰਘ ਹੈ ਜੀ, ਮੇਰੇ ਦੋ ਭਰਾ ਨੇ ਜੀ, ਇੱਕ ਦਾ ਨਾਮ ਇਹ ਵਾ, ਇੱਕ ਦਾ ਨਾਮ ਉਹ ਹੈ, ਮੇਰੀਆਂ ਦੋ ਭੈਣਾਂ ਨੇ। ਰਿਪੋਰਟ
ਇੰਨੀ ਕੋਈ ਗੱਲ ਹੁੰਦੀ ਹੈ ਉਹ ਸਾਰੀ ਦਿਹਾੜੀ ਦਿਖਾਉਂਦੇ ਰਹਿੰਦੇ ਨੇ ਇੰਨੀ ਲੰਬੀ ਕਰਕੇ ਨਿਊਜ਼ ਦਿਖਾਉਂਦੇ ਨੇ ਅਤੇ ਅਸੀਂ ਨਾ ਲੰਬਾ ਨਹੀਂ ਦੱਸ ਸਕਦੇ ਜੈਸੇ ਕੋ ਤਸਾ ਮਿਲਾ ਅਤੇ ਆਹ ਦੇਖਦੇ ਹਾਂ ਇੱਕ ਕਲਿੱਪ ਹੋਰ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗੇਗਾ ਪਾਕਿਸਤਾਨ ਭਰ ਕੀ ਤਰ੍ਹਾਂ ਆਜ਼ਾਦ ਕਸ਼ਮੀਰ ਮੈਂ ਵੀ देखो जी मीडिया इन्ना फास्ट हो चुका है कई तो इदा दियां अखबारां जां कोई इदां दे मीडिया विच जुड़ चुके जिहड़े नॉन मतलब अप्रूव्ड नहीं हैगे बस उन्होंने अपना नकली खबरां झूठियां खबरां पढ़ देनियां झूठा बोल देना कह देना कल हड़ आ रहा जां कह देना कल दुनिया खत्म हो रही है जां इदां दी गल हो जाती है मैनूं गल चेते आई एक बार मेरा दोस्त एक मर के उपर चले गया उपर मर के उपर गया तो उत्ते जाके घंटी बजी टरन ਟਰਨ ਹੋਰ ਕਹਿ ਰੱਬ ਜੀ ਉਹ ਮੈਨੂੰ ਤੁਸੀਂ ਇੱਥੇ ਲੈ ਤੇ ਆਏ ਮੈਨੂੰ ਦੱਸੋ ਟਰਨ ਟਰਨ ਕੀ ਹੋਣ ਡਈ ਹੈ ਕਹਿੰਦੇ ਜਦੋਂ ਕੋਈ ਧਰਤੀ 'ਤੇ ਝੂਠ ਬੋਲਦਾ ਨਾ ਜਦੋਂ ਕੋਈ ਧਰਤੀ 'ਤੇ ਝੂਠ ਬੋਲਦਾ ਟਰਨ ਘੰਟੇ ਵਜੇ ਸਾਨੂੰ ਪਤਾ ਲੱਗਦਾ ਝੂਠ ਬੋਲਿਆ ਗਿਆ ਠੀਕ ਹੈ ਭਾਅ ਜੀ ਉਹ ਬੈਠਾ ਰਾਣਾ ਆਵਾਜ਼ ਟਰ ਰੱਬ ਜੀ ਇਹ ਹੁਣ ਕੀ ਹੋਣ ਡਿਆ ਕਹਿੰਦਾ ਥੱਲੇ ਇੱਕ ਝੂਠੀ ਅਖਬਾਰ ਛਪਣ ਡਈ ਸੋਸ਼ਲ ਮੀਡੀਆ ਦੀਆਂ ਖਬਰਾਂ ਅੱਗੇ ਕਿੱਦਾਂ ਫੈਲਦੀਆਂ ਨੇ ਜਦੋਂ ਇੱਕ ਜਾਣੇ ਪਹੁੰਚਦੀ ਆ ਉਹ ਜਨਾਨੀਆਂ ਕਈ ਵਾਰੀ ਆਪਣੇ ਮੁਹੱਲੇ 'ਚ ਫੈਲਾ ਦਿੰਦੀਆਂ ਮੇਰੇ ਦੋਸਤ ਦੀ ਵੱਟੀ ਹੈ ਉਹਦੀ ਆਦਤ ਹੈ ਉਹਦਾ ਨਾ ਹੀ ਅਖਬਾਰ ਰੱਖਿਆ ਹੋਇਆ ਜਿਹੜੀ ਅਖਬਾਰ ਅਖਬਾਰ ਆਂਟੀ ਕਹਿੰਦੇ ਅਖਬਾਰ ਆਂਟੀ ਉਹਨੇ ਸਾਰੇ ਮੁਹੱਲੇ 'ਚ ਗੱਲਾਂ ਫੈਲਾਉਣੀਆਂ ਉਹਨੇ ਕਿਤੇ ਸੋਸ਼ਲ ਮੀਡੀਆ ਦੇਖ ਲਿਆ ਕਿ ਕੱਲ੍ਹ ਦੁਨੀਆ ਖਤਮ ਹੋਣੀ ਹੈ ਕੱਲ੍ਹ ਭੂਚਾਲ ਆਉਣਾ ਦੁਨੀਆ ਪੁਰਾਣੀ 2012 ਦੀ ਗੱਲ ਹੈ ਕਹਿੰਦੇ ਦੁਨੀਆ ਖਤਮ ਹੋਣੀ ਉਹਨੇ ਆਪਣੀ ਸਾਰੀਆਂ ਸਹੇਲੀਆਂ ਨੂੰ ਕਹਿ ਦਿੱਤਾ ਕਿ ਅੱਜ ਰਾਤੀ ਦੁਨੀਆ ਖਤਮ ਹੋ ਜਾਣੀ ਜੇ ਅੱਜ ਰਾਤੀ ਸਾਰੇ ਮਿਲਣ ਗਈ ਘਰ ਸਾਰਿਆਂ ਨੂੰ ਮਿਲ ਕੇ ਆਈ ਉਹ ਸਾਰੇ ਡਰ ਗਈਆਂ ਸਹੇਲੀਆਂ ਵੀ ਸਾਰੀਆਂ ਕਹਿੰਦੀਆਂ ਇੱਥੇ ਦੁਨੀਆ ਖਤਮ ਹੋ ਜਾਣੀ ਹੈ ਅਤੇ ਰਾਤੀ ਬੈਠੀ ਵੇਟ ਕਰਨ ਡਈ ਆ ਹੁਣੇ ਭੂਚਾਲ ਆਏਗਾ ਹੁਣੇ ਭੂਚਾਲ ਆਇਆ ਭੂਚਾਲ ਆਇਆ ਹੀ ਨਹੀਂ ਗਾ ਰੋਈ ਜਾਵੇ ਉਹ ਅੱਗੋਂ ਦਾ ਘਰ ਵਾਲਾ ਉੱਠਿਆ ਕਹਿੰਦਾ ਕੀ ਗੱਲ ਹੋ ਗਈ ਤੂੰ ਰੋਂਦੀ ਕਿਉਂ ਪਈ ਹੈ ਉਹ ਕਹਿੰਦੀ ਮੈਂ ਤਾਂ ਸਾਰੀਆਂ ਜਨਾਨੀਆਂ ਨੂੰ ਕਹਿ ਪੱਠੀ ਦੁਨੀਆ ਖਤਮ ਹੋਏਗੀ ਅਤੇ ਦੁਨੀਆ ਖਤਮ ਨਾ ਆਈ ਤਾਂ ਮੇਰੀ ਬੇਇੱਜ਼ਤੀ ਬੜੀ ਹੋਣੀ ਹੈ ਬੇਇੱਜ਼ਤੀ ਵਿਚਾਰ ਤਾਂ ਦੁਨੀਆ ਖਤਮ ਕਰਨ ਨੂੰ ਤਿਆਰ ਦੇਖੋ ਜੀ ਮੀਡੀਆ ਦਾ ਰੋਲ ਘਰ ਘਰ ਵੀ ਪ੍ਰੋਬਲਮ ਆ ਜਾਂਦੀ ਹੈ ਅਤੇ ਦੋਸਤੋ ਅੱਜ ਅਸੀਂ ਗੱਲ ਕੀਤੀ ਮੀਡੀਆ ਬਾਰੇ ਕਈ ਪੋਜ਼ਿਟਿਵ ਗੱਲਾਂ ਕੀਤੀਆਂ ਕਈ ਨੈਗੇਟਿਵ ਗੱਲਾਂ ਕੀਤੀਆਂ ਤੁਹਾਡੇ ਅੱਗੇ ਬੇਨਤੀ ਹੈ ਕਿ ਸਾਡਾ ਮਕਸਦ ਹੈ ਕਿ ਤੁਹਾਨੂੰ ਕੁਝ ਸਮਝਾਉਣ ਦਾ ਅਤੇ ਤੁਹਾਡਾ ਮਨੋਰੰਜਨ ਕਰਨ ਦਾ ਸਾਡਾ ਕੋਈ ਮਕਸਦ ਨਹੀਂ ਕਿਸੇ ਦਾ ਦਿਲ ਦੁਖਾਉਣ ਦਾ ਅਤੇ ਸਾਡੇ ਕੋਲ ਕੋਈ ਜਾਣੇ ਅਣਜਾਣੇ ਕੋਈ ਗਲਤ ਬੋਲਿਆ ਜਾਵੇ ਤਾਂ ਸਾਨੂੰ ਮਾਫ਼ ਕਰਨਾ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਜ਼ਰਾ ਸੋਚੋ ਸਾਨੂੰ ਬਰਦਾਸ਼ਤ ਕਰਦੇ ਹੋ ਸਾਨੂੰ ਸਾਡੀਆਂ ਗੱਲਾਂ ਸੁਣਦੇ ਹੋ ਆਪਾਂ ਇੰਨੇ ਸਿਆਣੇ ਨਹੀਂ ਜਿੰਨਾ ਤੁਸੀਂ ਫਿਰ ਵੀ ਸਾਡਾ ਧਿਆਨ ਰੱਖਦੇ ਹੋ ਕਿਉਂਕਿ ਤੁਹਾਡੇ ਮੈਸੇਜ ਤੋਂ ਪਤਾ ਲੱਗ ਜਾਂਦਾ ਤੁਹਾਡੇ ਫੋਨ ਕਾਲ ਤੋਂ ਪਤਾ ਲੱਗ ਜਾਂਦਾ ਕਿ ਤੁਸੀਂ ਜ਼ਰਾ ਸੋਚੋ ਪ੍ਰੋਗਰਾਮ ਪਸੰਦ ਕਰ ਰਹੇ ਹੋ ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਟੌਪਿਕ ਆਉਂਦਾ ਹੈ ਕਿ ਇਸ ਟੌਪਿਕ 'ਤੇ ਆਪਾਂ ਵਿਚਾਰ ਵਟਾਂਦਰਾ ਕਰੀਏ ਤਾਂ ਸਾਨੂੰ ਟੌਪਿਕ ਲਿਖੇ ਭੇਜੋ ਜੇ ਤੁਹਾਨੂੰ ਸਾਡੇ ਪ੍ਰੋਗਰਾਮ 'ਚ ਕੋਈ ਕਮੀਆਂ ਪੇਸ਼ੀਆਂ ਨਜ਼ਰ ਆਉਂਦੀਆਂ ਜਾਂ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਦਾ ਉਹ ਵੀ ਮੈਸੇਜ ਬਾਕਸ ਵਿੱਚ ਲਿਖੋਗੇ ਤਾਂ ਸਾਨੂੰ ਖੁਸ਼ੀ ਹੋਏਗੀ ਜੀ ਧੰਨਵਾਦ